Thank you.
Thank you.
ਸਵਾਗਤ ਆਈਆਂ ਗੁਰੂ ਰਾਮਦਾਸ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਬਖਸ਼ਣ। ਅੱਜ ਅਸੀਂ ਆਏ ਹਾਂ ਨਗਰ ਕੀਰਤਨ ਵਿਖੇ, ਜੋ ਕਿ ਸ਼੍ਰੀ ਗੁਰਦੁਆਰਾ ਸ਼੍ਰੀ ਰਾਮ ਸਾਹਿਬ ਤੋਂ ਸ਼ੁਰੂ ਹੋ ਕੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਾ ਰਿਹਾ ਹੈ। ਛੋਟੇ ਛੋਟੇ ਬੱਚੇ ਗੱਤਕਾ ਆਓ ਅਸੀਂ ਦਰਸ਼ਨ ਕਰੀਏ। ਜੋ ਗੱਤਕਾ ਸਾਹਿਬ ਦੀ ਗੱਤਕੇ ਦੀ ਟੀਮ ਹੈ ਉਹ ਆਪਣਾ ਕਰਤੱਵ ਦਿਖਾ ਰਹੀ ਹੈ। ਛੋਟੇ ਛੋਟੇ ਬੱਚੇ ਗੱਤਕਾ ਦਿਖਾ ਰਹੇ ਨੇ। ਗੁਰੂ ਸਾਹਿਬ ਦਾ ਸਤਿਕਾਰ ਵਾਸਤੇ ਸੰਗਤਾਂ ਖੜੀਆਂ ਨੇ। ਪਾਲਕੀ ਸਾਹਿਬ ਵਾਲੇ ਕਾਫੀ ਦੂਰ ਹੈ, ਫਿਰ ਵੀ ਅੱਗੇ ਗੱਤਕਾ ਸਾਹਿਬ ਗੱਤਕਾ ਚੱਲ ਰਿਹਾ ਤੇ ਤੁਸੀਂ ਦੇਖ ਹੀ ਸਕਦੇ ਹੋ। ਵੱਖਰੇ ਵੱਖਰੇ ਟੀਮ, ਜੋ ਗੱਤਕਾ ਟੀਮ ਹੈ ਉਹ ਆਪਣਾ ਪ੍ਰਦਰਸ਼ਨ ਕਰ ਰਹੀ ਹੈ। ਸੰਗਤਾਂ ਇਸ ਚੀਜ਼ ਦਾ ਆਨੰਦ ਮਾਣ ਰਹੀਆਂ। Thank you.
ਸਾਥ ਨਾਲ ਵਾਹਿਗੁਰੂ ਦਾ ਜਾਪ ਕਰਦੀ ਹਾਂ। ਇਸ ਵੇਲੇ ਪਾਲਕੀ ਸਾਹਿਬ ਜੀ ਆ ਰਹੇ ਨੇ, ਸੰਗਤਾਂ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਸਾਥ ਨਾਲ ਵਾਹਿਗੁਰੂ ਦਾ ਜਾਪ ਕਰ ਰਹੇ। ਤੁਸੀਂ ਦਰਸ਼ਨ ਕਰ ਹੀ ਸਕਦੇ ਹੋ ਕਿ ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਭਾਰੀ ਗਿਣਤੀ ਵਿੱਚ ਲੱਗੀਆਂ ਨੇ। ਤੁਸੀਂ ਦਰਸ਼ਨ ਕਰ ਰਹੇ ਹੋ ਪਾਲਕੀ ਸਾਹਿਬ ਜੀ ਦੇ, ਜੋ ਕਿ ਨਾਲ ਨਾਲ ਲੱਗਦੇ ਸੰਗਤਾਂ ਸਫਾਈ ਦੀ ਵੀ ਸੇਵਾ ਕਰ ਰਹੀਆਂ। ਅਗਲੇ ਪਾਸੇ ਸੰਗਤਾਂ ਬੜੇ ਉਤਸ਼ਾਹ ਨਾਲ ਸਾਰੇ ਹੀ ਰਸਤੇ ਵਿੱਚ ਸਫਾਈ ਕਰਦੇ ਜਾ ਰਹੇ ਨੇ। ਸੱਤ ਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਜਾ ਰਹੀਆਂ ਨੇ। ਸੱਤ ਨਾਮ ਵਾਹਿਗੁਰੂ, ਸੱਤ ਨਾਮ ਵਾਹਿਗੁਰੂ, ਸੱਤ ਨਾਮ ਵਾਹਿਗੁਰੂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲਿਆ ਜਾ ਰਿਹਾ ਹੈ। ਬੈਂਡ ਵਾਲੇ ਵੀ ਪਿੱਛੇ ਆ ਰਹੇ ਨੇ, ਬੈਂਡ ਵਾਲਿਆਂ ਨੂੰ ਤਾਂ ਦਿਖਾ ਸਕਦੇ ਹਾਂ, ਬੈਂਡ ਵਾਲੇ ਵੀ ਆ ਰਹੇ ਨੇ। ਉਹ ਦੇਖੋ ਬੈਂਡ ਵਾਲੇ ਵੀ ਆ ਗਏ।
ਇਸੇ ਤਰ੍ਹਾਂ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁੰਦੇ ਹੋਏ ਇਸ ਰਸਤੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੋਲ ਪਾਲਕ ਸਾਹਿਬ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਸੰਗਤਾਂ ਆਪਣੀਆਂ ਦੁਕਾਨਾਂ ਦੇ ਬਾਹਰ ਖੜ੍ਹੇ ਹੋ ਕੇ ਦਰਸ਼ਨ ਦੀਦਾਰ ਕਰ ਰਹੇ ਨੇ ਅਤੇ ਸੰਗਤਾਂ ਨਿਹਾਲ ਹੋ ਰਹੀਆਂ ਨੇ। ਆਪ ਸਭ ਨੂੰ ਪਤਾ ਹੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਉਹਨਾਂ ਦੇ ਸੰਬੰਧ ਵਿੱਚ ਅੱਜ ਜੋ ਉੱਚੇ ਤੌਰ 'ਤੇ ਸਵੇਰੇ ਨਗਰ ਕੀਰਤਨ ਲਗਾਇਆ ਉਹਨਾਂ ਦੀ ਖੁਸ਼ੀ ਦੇ ਵਿੱਚ ਸੰਗਤਾਂ ਅਨੇਕਾਂ ਪਦਾਰਥ ਅਨੇਕਾਂ ਜੋ ਲੰਗਰ ਹੈ ਉਹ ਤਿਆਰ ਕਰਕੇ ਸੰਗਤਾਂ ਨੂੰ ਵੰਡ ਰਹੀਆਂ ਨੇ, ਹੋਰ ਅਨੇਕਾਂ ਨੂੰ ਸੰਗਤਾਂ ਨੂੰ ਛਕਾ ਰਹੇ ਨੇ ਵੱਖਰੇ ਵੱਖਰੇ ਪਦਾਰਥ। ਆਪ ਦੇਖ ਸਕਦੇ ਹੋ ਕਿ ਸੰਗਤਾਂ ਬੜੀ ਪਿਆਰ ਦੇ ਨਾਲ ਦੁਕਾਨਾਂ ਦੇ ਬਾਹਰ ਖੜ੍ਹੀਆਂ ਨੇ ਅਤੇ ਸਤਿਗੁਰੂ ਜੀ ਦਾ ਦਰਸ਼ਨਾਂ ਲਈ ਇੰਤਜ਼ਾਰ ਕਰ ਰਹੀ ਨੇ। ਸਾਹਿਬ ਵਾਲੇ ਹੁੰਦੇ ਗੁਰਦੁਆਰਾ ਬਾਬਾ ਟਾਇਬ ਸਾਹਿਬ ਜੀ ਦੇ ਹੁੰਦੇ ਹੁੰਦਿਆਂ ਇੱਧਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਜਾ ਰਹੀ ਹੈ। ਦਰਸ਼ਨ ਕਰੋ ਵਾਹਿਗੁਰੂ ਜੀ।
ਦਰਸ਼ਨ ਕਰ ਸਕਦੇ ਹੋ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਹਰਿਮੰਦਰ ਸਾਹਿਬ ਵਿਖੇ ਲੈ ਕੇ ਆਇਆ ਗਿਆ ਹੈ। ਸੰਗਤਾਂ ਬੜੀ ਉਤਸ਼ਾਹ ਦੇ ਨਾਲ ਪਾਲਕੀ ਸਾਹਿਬ ਜੀ ਦਾ ਦਰਸ਼ਨ ਕਰ ਰਹੀਆਂ ਨੇ।
ਗੁਰਪ੍ਰਸਾਦ।